ਕਰਨ ਜਾ ਰਹੇ ਹਾਂ ਸਰਦਾਰ ਹਰਜਿੰਦਰ ਸਿੰਘ ਜੀ। ਸਰਦਾਰ ਸਾਹਿਬ, ਸਭ ਤੋਂ ਪਹਿਲਾਂ ਖਬਰਸਾਰ ਬਿਹਾਈਂਡ ਦਾ ਨਿਊਜ਼ ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਇਸ ਤੋਂ ਪਹਿਲਾਂ ਕਿ ਮੈਂ ਕਿਸੇ ਵਿਸ਼ੇ ਦੀ ਗੱਲਬਾਤ ਕਰਾਂ, ਕਿਉਂਕਿ ਟੀਵੀ ਦੇ ਉੱਤੇ ਸਾਂਝਾ ਟੀਵੀ 'ਤੇ ਤੁਸੀਂ ਪਹਿਲੀ ਵਾਰੀ ਮੇਰੇ ਨਾਲ ਆਏ ਹੋ, ਦੁਨੀਆ ਭਰ ਦੇ ਦਰਸ਼ਕ ਦੇਖ ਰਹੇ ਨੇ, ਉਹ ਜਾਣਨਾ ਚਾਹੁੰਦੇ ਆ ਕਿ ਸਰਦਾਰ ਸਾਹਿਬ ਹੈ ਕੌਣ, ਕੀ ਕਰ ਰਹੇ ਨੇ, ਕਿਹੜੀ ਸੰਸਥਾ ਤੋਂ ਆਏ ਨੇ। ਮੇਰੀ ਆਰਗੇਨਾਈਜੇਸ਼ਨ ਹੈ VAO Innovations. VAO means we are all one. So in name ਜਿਹੜਾ ਆਉਂਦਾ, ਇੱਕ ਕੁਆਂਟਮ ਫਿਜ਼ਿਕਸ ਦੇ ਫਿਜ਼ਿਸਟ ਨੇ ਇੱਕ ਵੀਡੀਓ ਬਣਾਈ ਸੀ, ਇਟਸ ਟਾਈਮ ਟੂ ਵੇਕ ਅਪ, ਵੀ ਆਰ ਆਲ ਵਨ। ਓਕੇ। ਐਂਡ as per my belief, we believe very strongly we are all one. We are one, no doubt. एक पिता एकस के हम बार तो मेरा गुर हाई। हाँ ही एक बाप ही एक है, सांझा साहिब बाप हमारा, ਇੱਕੋ ਹੀ ਬਾਪ ਹੈ। ਇਹਦੇ ਵਿੱਚ ਜਿਹੜਾ ਤੁਹਾਡੀ ਇਹ ਸੰਸਥਾ ਬਣੀ ਹੈ, ਕਿੰਨਾ ਚਿਰ ਹੋ ਗਿਆ ਸੰਸਥਾ ਬਣੀ ਨੂੰ? 1 ਸਾਲ ਹੋ ਗਿਆ। ਓਕੇ। ਇਹਦਾ ਏਮ ਕੀ ਹੈ? ਏਮ ਇਜ਼ ਜਿਹੜੀਆਂ ਪ੍ਰੋਬਲਮਸ ਨੇ ਹਿਊਮੈਨਿਟੀ ਦੀਆਂ, ਮੇਜਰ ਪ੍ਰੋਬਲਮਸ, ਓਕੇ, ਉਹ ਕਿਵੇਂ ਐਡਰੈਸ ਕੀਤੀਆਂ ਜਾਣ। ਐਂਗਜ਼ਾਇਟੀ ਇਜ਼ ਦ ਬਿਗੇਸਟ ਪ੍ਰੋਬਲਮ, ਸਟ੍ਰੈਸ ਐਂਡ ਐਂਗਜ਼ਾਇਟੀ। ਓਕੇ। ਸਟ੍ਰੈਸ ਤੇ ਐਂਗਜ਼ਾਇਟੀ ਦੀ ਜਦੋਂ ਤੁਸੀਂ ਗੱਲਬਾਤ ਕਰਦੇ ਹੋ, VAO, ਵਾਓ। ਵਾਓ, ਦੈਟਸ ਕਾਲਡ ਵਾਓ। we are all one means we are all one. ਅੱਛਾ, ਇਹਦੇ ਵਿੱਚ ਤੁਸੀਂ ਜ਼ਿਕਰ ਕੀਤਾ ਹੈ ਕਿ ਮੇਰਾ ਖਿਆਲ ਸ਼ਾਇਦ ਕੋਈ ਵੀ ਇਹੋ ਜਿਹਾ ਸ਼ਖਸ ਹੋਏਗਾ ਜਿਹਨੂੰ ਕਿਸੇ ਗੱਲ ਦੀ ਚਿੰਤਾ ਨਾ ਹੋਵੇ। ਕਿਸੇ ਨੂੰ ਰੋਟੀ ਦੀ ਚਿੰਤਾ ਹੈ, ਕਿਸੇ ਨੂੰ ਬੱਚਿਆਂ ਦੀ ਚਿੰਤਾ ਹੈ, ਕਿਸੇ ਨੂੰ ਘਰ ਦੀ ਚਿੰਤਾ ਹੈ, ਕਿਸੇ ਨੂੰ ਪਰਿਵਾਰ ਦੀ ਚਿੰਤਾ ਹੈ, ਕਿਸੇ ਨੂੰ ਰੁਜ਼ਗਾਰ ਦੀ ਚਿੰਤਾ ਹੈ। ਹਰੇਕ ਵਿਅਕਤੀ ਚਿੰਤਾ 'ਚ ਹੈ। ਇਹੋ ਜਿਹਾ ਕਿਹੜਾ ਸਾਇੰਟੀਫਿਕ ਫਾਰਮੂਲਾ ਹੈ ਜਿਹਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਅਸੀਂ ਉਹ ਜਿਹੜੀ ਚਿੰਤਾ ਹੈ ਉਹਨੂੰ ਦੂਰ ਕਰ ਸਕਦੇ ਹਾਂ? ਵਾਟ ਇਜ਼ ਦੈਟ? ਸੋ ਅਸੀਂ ਸਾਰੀਆਂ ਪ੍ਰੋਬਲਮਸ ਦੇ ਸੋਲੂਸ਼ਨ ਬਾਹਰ ਲੱਭਦੇ ਹਾਂ ਜੀ। ਸੋਲੂਸ਼ਨ ਸਾਡੇ ਅੰਦਰ ਆ। ਤੇ ਸਾਇੰਟੀਫਿਕਲੀ ਇੱਕ ਵੇਗਸ ਨਰਵ ਹੈ ਬਾਡੀ ਦੇ ਵਿੱਚ, ਇਜ਼ ਦ ਲੌਂਗੈਸਟ ਨਰਵ। ਓਕੇ। ਜਿਸ ਦੇ ਮੈਂ ਐਜ਼ ਅ ਸਪਿਰਿਚੁਅਲ ਸਾਇੰਟਿਸਟ ਰਿਸਰਚ ਕੀਤੀ ਤੇ ਸਾਇੰਟੀਫਿਕਲੀ ਆਈ ਫਾਊਂਡ ਆਊਟ ਕਿ ਦਿਸ ਇਜ਼ ਅਮੇਜ਼ਿੰਗ। ਅੱਛਾ। ਐਂਡ 80% ਬਾਡੀ ਦੇ ਪਾਰਟਸ ਦੇ ਵਿੱਚ ਨਰਵ ਜਾਂਦੀ ਹੈ। 80%? 80% ਨਾਭੀ ਤੋਂ ਸ਼ੁਰੂ ਹੁੰਦੀ ਹੈ, ਲੰਗਸ, ਕਿਡਨੀ, ਹਾਰਟ, brain. Now, how you stimulate it, if you're able to stimulate it, then you can get rid of anxiety right without anything within yourself in seconds. ਆਪਣੇ ਆਪ 'ਚ? ਆਪਣੇ ਆਪ 'ਚ। ਉਹ ਕਿਵੇਂ? ਸੋ ਇਹਨੂੰ ਸਟਿਮੂਲੇਟ ਕਰਨ ਦੇ ਡਿਫਰੈਂਟ ਤਰੀਕੇ ਨੇ। ਸਾਨੂੰ ਸਟ੍ਰੈਸ ਕਿਉਂ ਹੁੰਦੀ ਹੈ? ਸਾਡੇ ਬ੍ਰੇਨ ਦੇ 2 ਪਾਰਟ ਨੇ, ਇੱਕ ਥਿੰਕਰ ਬ੍ਰੇਨ ਹੈ, ਇੱਕ ਫੀਲਰ ਬ੍ਰੇਨ ਹੈ। ਲੈਫਟ ਸਾਈਡ ਇਜ਼ ਥਿੰਕਰ ਬ੍ਰੇਨ, ਰਾਈਟ ਸਾਈਡ ਇਜ਼ ਫੀਲਰ ਬ੍ਰੇਨ। ਸਾਡਾ ਥਿੰਕਰ ਤੇ ਸਾਰਿਆਂ ਦਾ ਐਕਟੀਵੇਟ ਹੈ, ਉਹ ਓਵਰ ਐਕਟੀਵੇਟ ਹੀ ਹੈ, ਉਹ ਚੱਲਦਾ ਹੀ ਰਹਿੰਦਾ। ਉਹਨੂੰ ਰੋਕਣ ਦੀ ਕੋਸ਼ਿਸ਼ ਕਰੀਏ ਤਾਂ ਵੀ ਨਹੀਂ ਰੁਕਦਾ। ਸੋ ਫੀਲਰ ਬ੍ਰੇਨ ਜਿਹੜਾ ਨਾ, ਉਹਨੂੰ ਕਿਵੇਂ ਐਕਟੀਵੇਟ ਕਰਨਾ, ਉਹ ਤੁਹਾਡੀ ਵੇਗਸ ਨਰਵ ਐਕਟੀਵੇਟ ਹੁੰਦੀ ਹੈ ਤਾਂ ਫੀਲਰ ਬ੍ਰੇਨ ਐਕਟੀਵੇਟ ਹੁੰਦਾ। ਸੋ ਦ ਹੋਲ ਰਿਸਰਚ ਇਜ਼ ਸੈਂਟਰਡ ਔਨ ਦੈਟ, ਹਾਊ ਟੂ ਐਕਟ। ਥਿੰਕਰ ਨੂੰ ਤੁਸੀਂ ਰੋਕ ਨਹੀਂ ਸਕਦੇ, ਜੋ ਮਰਜ਼ੀ ਕਰ ਲਓ। ਓਕੇ। ਪੀਪਲ ਟਰਾਈ ਬਟ ਯੂ ਕੈਨੋਟ ਸਟਾਪ। ਮਤਲਬ ਤੁਸੀਂ ਕਹੋ ਨਾ ਵੀ ਮੈਂ ਅੱਜ ਸੋਚਿਆ ਵੀ ਮੈਂ ਕਿੰਨੀ ਦੇਰ ਮੇਰਾ ਬ੍ਰੇਨ ਸਾਇਲੈਂਟ ਰਿਹਾ, ਉਹ ਵੀ ਸੋਚਣਾ। ਸੋ ਯੂ ਕੈਨਟ ਸਟਾਪ ਇਟ। ਓਕੇ। So the only way is activate the feeler brain. Now how do you activate? I'll tell you natural ways. ਤੁਸੀਂ ਕਿਸੇ ਸੀ ਸਾਈਡ ਤੇ ਜਾਂਦੇ ਆ, ਕਿਸੇ ਮਾਊਂਟੇਨ ਤੇ ਜਾਂਦੇ ਆ, ਬੜੇ ਸੋਹਣੇ ਸੀਨ ਦੇਖਦੇ ਹੋ, your feeler brain gets activated. That's one of the ways. ਓਕੇ। ਸੋ ਤੁਸੀਂ ਭੁੱਲ ਜਾਂਦੇ ਆ ਸਾਰੀਆਂ ਪ੍ਰੋਬਲਮਸ। ਤੁਸੀਂ ਸਮੁੰਦਰ ਦੇ ਕਿਨਾਰੇ ਗਏ, ਬਸ ਉਹ ਕੁਦਰਤ ਦੇ ਨਜ਼ਾਰਿਆਂ ਨੂੰ ਦੇਖ ਕੇ ਸਾਰਾ ਕੁਝ ਭੁੱਲ ਗਏ ਕਿ ਪਿੱਛੇ ਮੇਰੇ ਦਿਮਾਗ 'ਚ for a while ਤੁਸੀਂ ਭੁੱਲ ਗਏ। ਓਕੇ। So your feeler brain gets activated. Okay. So how to activate that? So the whole research is centered on that. And vagus nerve is the key component which does that. Vagus nerve ਬਾਰੇ ਜਿਹਦੇ ਬਾਰੇ ਤੁਸੀਂ ਜ਼ਿਕਰ ਕੀਤਾ ਹੈ ਕਿ ਇਹ ਤੁਹਾਡੀ ਜਿਹੜੀ ਚਿੰਤਾਵਾਂ ਨੇ, ਜਿਹੜੀ ਐਂਕਸ਼ੀਅਸ ਤੁਸੀਂ ਜਿਸ ਗੱਲ ਬਾਰੇ ਬੜੇ ਵਰੀਡ ਹੋ, ਉਸ ਗੱਲ ਬਾਰੇ, ਇਸ ਨਰਵ ਦਾ ਉਹਦੇ ਨਾਲ ਕੀ ਲਿੰਕ ਹੋਇਆ? ਸੋ ਸਿੰਸ ਇਹ ਦੇਖੋ, ਨਰਵ ਦੇ ਵਿੱਚ 2 ਪਾਰਟਸ ਨੇ। ਇਹ ਲੌਂਗੈਸਟ ਕ੍ਰੇਨੀਅਲ ਨਰਵ ਹੈਗੀ ਬਾਡੀ ਦੇ ਵਿੱਚ। ਸੋ ਇੱਕ ਜਿਹੜੀ ਬਾਡੀ ਹੈ ਤੁਹਾਡੀ, ਉਹਦੇ ਵਿੱਚ ਇਹਨੂੰ ਆਟੋਨੋਮਸ ਨਰਵਸ ਸਿਸਟਮ ਕਹਿੰਦੇ ਆ।
ਸੋ ਉਹਦੇ ਵਿੱਚ ਦੋ ਪਾਰਟਸ ਨੇ, ਇੱਕ ਪੈਰਾਸਿੰਪੈਥਿਕ, ਇੱਕ ਸਿੰਪੈਥਿਕ। ਓਕੇ। ਸੋ ਜਿਹੜਾ ਸਿੰਪੈਥਿਕ ਹੈ ਉਹ ਹੈਗਾ ਫਾਈਟ ਔਰ ਫਲਾਈਟ, ਸੋ ਯੂਰ ਬੋਡੀ ਇਜ਼ ਇਨ ਦ ਸਟ੍ਰੈਸ ਮੋਡ। ਜਿਹੜਾ ਪੈਰਾਸਿੰਪੈਥਿਕ ਹੈ ਉਹ ਰਿਲੈਕਸੇਸ਼ਨ ਮੋਡ ਹੈ, ਰੈਸਟ ਐਂਡ ਡਾਈਜੈਸਟ। ਰੈਸਟ ਐਂਡ ਡਾਈਜੈਸਟ। ਓਕੇ। ਇਹਨਾਂ ਕੰਟਰੀਜ਼ ਦੇ ਵਿੱਚ ਅਸੀਂ ਦੇਖਦੇ ਹਾਂ ਪੇਸ਼ੈਂਸ ਬੜੀ ਹੈ, ਬਾਈ ਡਿਫਾਲਟ ਉਹਦੇ ਡਿਫਰੈਂਟ ਮੈਥਡਸ ਨੇ, ਵੈਰੀ ਸਿੰਪਲ ਮੈਥਡਸ। ਓਕੇ। ਅਸੀਂ ਉਹਦਾ ਧਿਆਨ ਦਈਏ ਤਾਂ ਇਟਸ ਵੈਰੀ ਈਜ਼ੀ। ਉਹ ਧਿਆਨ ਹੁਣ ਥੋੜ੍ਹਾ ਜਿਹਾ ਮੈਂ ਇੱਧਰਲੇ ਪਾਸੇ ਆਵਾਂ, ਉਹ ਧਿਆਨ ਕਿਵੇਂ ਦਈਏ, ਦੈਟਸ ਦਾ ਮੇਨ ਥਿੰਗ। ਕਿਉਂਕਿ ਧਿਆਨ ਹੀ ਤਾਂ ਔਖਾ ਕਰ ਰਿਹਾ, ਧਿਆਨ ਹੀ ਤਾਂ ਟਿਕਣ ਦੇ ਨਹੀਂ ਰਿਹਾ। ਸ਼ੋਅ ਮੈਂ ਇੱਥੇ ਕਰ ਰਿਹਾ, ਮੇਰਾ ਧਿਆਨ ਸ਼ਾਇਦ ਮੇਰੇ ਆਪਣੇ ਬਿਜ਼ਨਸ ਵੱਲੇ ਜਾਂ ਕਿਸੇ ਹੋਰ ਪਾਸੇ ਹੋਵੇ। ਧਿਆਨ ਹੀ ਤਾਂ ਮੁਸ਼ਕਲ ਹੈ, ਉਹਨੂੰ ਡਾਇਵਰਟ ਕਰਨ ਦੇ ਲਈ ਵਾਟ ਇਜ਼ ਦ ਫਾਰਮੂਲਾ? ਸੋ ਲੈਟ ਮੀ ਗਿਵ ਯੂ ਐਨ ਐਗਜ਼ਾਮਪਲ। ਤੁਸੀਂ ਬਾਸਕਟਬਾਲ ਗੇਮ ਖੇਡਦੇ ਆ, ਫਾਈਟ ਐਂਡ ਫਾਈਟ ਮੋਡ, ਯੂ ਇਨ ਦੈਟ ਮੋਡ, ਸਟ੍ਰੈਸ ਮੋਡ। ਐਬਸੋਲੂਟਲੀ। ਤੁਸੀਂ ਸੌਣ ਲੱਗਦੇ ਆ, ਯੂ ਆਰ ਇਨ ਰੈਸਟ ਐਂਡ ਡਾਈਜੈਸਟ ਮੋਡ। ਬਟ ਜਦੋਂ ਸੌਣ ਵੀ ਲੱਗਦੇ ਆ, ਬੜੀਆਂ ਪ੍ਰੋਬਲਮਸ ਪਿੱਛੇ ਤੁਹਾਡੀ ਬੈਕ ਤੇ ਘੁੰਮਦੀਆਂ ਉਹ ਸੌਣ ਨਹੀਂ ਦਿੰਦੀਆਂ। ਸੋ ਸਲੋਲੀ ਤੁਹਾਡੀ ਉਹ ਪ੍ਰੋਬਲਮਸ ਵੱਧਦੀਆਂ ਜਾਂਦੀਆਂ। ਦੈਟ ਕ੍ਰੀਏਟਸ ਹਾਰਟ ਦੀਆਂ ਪ੍ਰੋਬਲਮਸ ਐਂਡ ਆਲ ਦੋਸ ਪ੍ਰੋਬਲਮਸ, ਐਂਗਜ਼ਾਇਟੀ ਹੋਰ ਵੱਧਦੀ ਜਾਂਦੀ ਹੈ। The more you think, and that's the biggest problem. Now the whole game lies in your breathing process. Okay. That's one of the methods. ਇੱਕ ਤਾਂ ਤੁਹਾਨੂੰ ਮੈਂ ਨੈਚੁਰਲ ਦੱਸਿਆ ਵੀ ਤੁਸੀਂ ਕੋਈ ਸੀਨਿਕ ਬਿਊਟੀ ਦੇਖੀ, ਕੋਈ ਉਹ ਦੇਖਿਆ, ਕੁਦਰਤ ਦੇ ਨਜ਼ਾਰੇ ਦੇਖੇ। ਬਸ ਆਪਾਂ ਸਿੱਧਾ ਇਹੀ ਕਹੀਏ ਕਿ ਜਿਹੜੇ ਇੱਕ ਤਾਂ ਆਪਾਂ ਕੁਦਰਤੀ ਨਜ਼ਾਰੇ ਦੇਖ ਲੈ, ਕਿ ਆਪਾਂ ਜਾ ਕੇ ਦੇਖ ਰਹੇ ਹਾਂ ਕਿ ਕੁਦਰਤ ਦੇ ਨਜ਼ਾਰੇ ਨੇ, ਉਹਨਾਂ ਦਾ ਆਨੰਦ ਮਾਣ ਰਹੇ ਆ, ਉੱਥੋਂ ਤੁਹਾਡਾ ਜਿਹੜਾ ਸਟ੍ਰੈਸ ਹੈ ਉਹ ਥੋੜਾ ਜਿਹਾ ਸਾਈਡ ਤੇ ਚਲਾ ਗਿਆ। ਯੈਸ, ਬਟ ਦੈਟ ਇਜ਼ ਟੈਂਪਰਰੀ। ਤੁਸੀਂ ਕਿਸੇ ਕੰਸਰਟ ਤੇ ਗਏ, ਉੱਥੇ ਥੋੜੀ ਦੇਰ ਰਿਲੈਕਸ ਹੋਏ, ਤੁਸੀਂ some people take wine, some people do meditation, some people do something or the other, as dancing ਕੀਤੀ for a while, it's gone. But then you're back to square one. ਜਦੋਂ ਤੁਹਾਨੂੰ ਹੋਟਲ 'ਚ ਬਿੱਲ ਦੇਣਾ ਪੈਂਦਾ, ਐਂਗਜ਼ਾਇਟੀ ਉੱਥੇ ਸ਼ੁਰੂ ਹੋ ਜਾਂਦੀ ਹੈ। ਉਹ ਮੈਂ ਤੇ ਇੰਨਾ ਹੀ ਖਾਧਾ ਸੀ ਜਾਂ ਇੰਨਾ ਹੀ ਪੀਤਾ ਸੀ, ਪਤਾ ਕਹਿੰਦਾ ਵੀ ਇੰਨਾ ਬਿੱਲ ਕਿੱਥੋਂ ਆ ਗਿਆ। Okay. So the anxiety starts again. So the process lies in yourself. Okay. ਇਹਦੇ ਵਾਸਤੇ ਥੋੜ੍ਹਾ ਜਿਹਾ ਦੱਸੋ, ਇਹ ਜਿਹੜੇ ਡੇਲੀ ਸਟ੍ਰੈਸ ਇਸ਼ੂਜ਼ ਨੇ, ਇਹਨੂੰ ਤੁਸੀਂ ਕਿਵੇਂ ਐਡਰੈਸ ਕਰੋਗੇ, ਕਿਵੇਂ ਇਹਨੂੰ ਫਿਕਸ ਕਰੋਗੇ? ਤਾਂ ਪ੍ਰੋਬਲਮ ਆ ਰਹੀਆਂ ਨੇ ਜ਼ਿੰਦਗੀ ਦੀਆਂ, ਨਾਰਮਲ ਰੂਟੀਨ ਹੈ। Because we are in fight and flight mode mostly. Yeah, that's what you said earlier. So as a diaphragm, so if you know the diaphragm breathing, how to do deep breathing, that's where your parasympathetic ਜਿਹੜੀ nerve ਹੈ ਉਹ ਐਕਟੀਵੇਟ ਹੁੰਦੀ ਹੈ, just by breathing. Just for breathing. Just by breathing, deep breathing, ਉਹ nerve ਐਕਟੀਵੇਟ ਹੁੰਦੀ ਹੈ। ਇੱਕ ਵਾਰੀ ਦੁਬਾਰਾ ਰਿਪੀਟ ਕਰਿਓ। ਜਿਹੜਾ diaphragm ਹੈ ਸਾਡਾ, ਇਹ ribs ਦੇ, belly ਹੈ। If you know how to breathe from here, deep, ਅਸੀਂ ਉੱਪਰੋਂ ਸਾਹ ਲੈਂਦੇ ਹਾਂ। ਜੇ ਅਸੀਂ deep breathing from diaphragm breathing ਕਰੀਏ ਤਾਂ that parasympathetic nerve activates, and once that activates, your stress is gone. Deep breathing ਤੁਸੀਂ ਕਰਕੇ ਦਿਖਾ ਸਕਦੇ ਹੋ ਵੀ ਕਿਵੇਂ ਹੈ ਡੀਪ ਬਰੀਥਿੰਗ? ਇੱਕ just once at least everybody who is watching they can see. So simple, but you have to practice it. Okay. Once you practice it, and then while talking, while working, then you're into that mode. ਤੁਸੀਂ ਕਈ ਮੂਵੀਜ਼ ਵੀ ਦੇਖਿਆ ਨਾ, ਡੀਪ ਬਰੀਥ ਕਰਦੇ ਆ ਵੀ ਜਦੋਂ ਕੋਈ ਗੁੱਸਾ ਆਉਂਦਾ, ਕੁਛ ਆਉਂਦਾ। ਸੋ ਦੇਰ ਆਰ ਡਿਫਰੈਂਟ ਪ੍ਰੋਸੈਸਿਸ। ਉਹਨੂੰ ਬੈਲੀ ਬ੍ਰੀਥਿੰਗ ਕਹਿੰਦੇ ਆ, ਡਾਇਫਰਮ ਬਰੀਥਿੰਗ ਕਹਿੰਦੇ ਆ। ਸੋ ਵਨਸ ਯੂ ਐਕਟੀਵੇਟ ਦੈਟ, ਵਨਸ ਯੂ ਨੋ ਹਾਊ ਟੂ ਡੂ ਦੈਟ, ਯੂ ਕੈਨ ਗੈਟ ਰਿਡ ਆਫ ਦੈਟ ਪ੍ਰੋਬਲਮ। ਉਹਦੇ 'ਚ ਕੀ ਹੁੰਦਾ, ਤੁਹਾਡੀ ਜਿਹੜੀ ਇਹ ਅਪਰ ਰਿਬ ਕੇਜਸ ਹੈਗੀਆਂ ਨਾ, ਇਹਨਾਂ ਨੂੰ ਸਟਰੈਚ ਡਾਊਨਵਰਡਸ ਕਰਨਾ ਹੁੰਦਾ। ਐਜ਼ ਯੂ ਸਟਰੈਚ, ਚੈਸਟ ਕੈਵਿਟੀ ਤੁਹਾਡੀ ਏਅਰ ਦੇ ਨਾਲ ਫਿਲ ਹੋ ਜਾਂਦੀ ਹੈ ਇਨਹੇਲੇਸ਼ਨ ਦੇ ਨਾਲ। ਸੋ ਕਰੈਕਟ ਇਨਹੇਲੇਸ਼ਨ ਤੁਹਾਡੀ ਕੀ ਹੁੰਦੀ ਹੈ, ਬੈਲੀ ਤੁਹਾਡੀ ਬਲਜ ਆਊਟ ਹੁੰਦੀ ਹੈ, ਲੋਅਰ ਰਿਬਸ ਤੁਹਾਡੀਆਂ ਆਊਟਵਰਡ ਆ ਜਾਂਦੀਆਂ, ਤੇ ਅਪਰ ਰਿਬਸ ਤੁਹਾਡੀਆਂ ਫਾਰਵਰਡ। ਦੇ ਲਾਈਕ ਅ ਪੰਪ, ਦੇ ਵਰਕ ਲਾਈਕ ਅ ਪੰਪ ਹੈਂਡਲ। ਤੁਸੀਂ ਹੁਣ ਬਰੀਥ ਕਰੋ, ਯੂ ਫੀਲ ਦੈਟ। ਸੋ ਦ ਗੇਮ ਇਜ਼ ਹੇਅਰ within you. And the bottom two ribs, they expand back, downward and backwards. ਉਹ ਪ੍ਰੈਸ ਕਰਦੀਆਂ। So that's the process. Different mythologies, different religions, they do it different way. ਯੋਗਾ ਦੀ ਗੱਲ ਤਾਂ ਨਹੀਂ ਕਰ ਰਹੇ ਕਿਤੇ? No, yoga is one part of them. Okay. I call it embedded yoga. Embedded yoga. That's what I coined.
embedded yoga is already inside you. ਉਹ ਪ੍ਰਾਣਾਯਾਮ ਜਾਂ ਹੋਰ ਚੀਜ਼ਾਂ ਕਹਿੰਦੇ ਨੇ, they are really good. They are all practices. So there are different ways to do that. Singing is one of them. Chanting is one of them. ਜੋ ਵੀ ਚੰਗਾ ਲੱਗਦਾ, you just chant it. ਤੁਸੀਂ ਸਵੇਰੇ ਉੱਠ ਕੇ ਜੋ ਚੰਗਾ ਲੱਗਦਾ ਚੈਂਟ ਕਰੋ, ਭਾਵੇਂ ਕੋਈ ਗਾਣਾ ਹੀ ਚੈਂਟ ਕਰ ਲਓ, ਜੇ ਰੱਬ ਨਾਲ ਨਹੀਂ ਪਿਆਰ, ਜੇ ਰੱਬ ਨਾਲ ਪਿਆਰ ਆ ਉਹਨੂੰ ਚੈਂਟ ਕਰ ਲਓ. So there are different ways. Everybody has a process inside already there. It's just matter of activating it. ਐਕਟੀਵੇਟ ਕਰਨਾ ਕਿਵੇਂ ਹੈ, ਸਟਿਮੂਲੇਟ ਕਿਵੇਂ ਕਰਨਾ. ਅੱਛਾ, ਥੋੜਾ ਜਿਹਾ ਮੈਂ ਹੋਰ ਜਾਣਨਾ ਚਾਹਨਾ ਕਿ ਜਿਹੜੀ ਵੇਗਸ ਨਰਵ ਦਾ ਤੁਸੀਂ ਜ਼ਿਕਰ ਕੀਤਾ ਹੈ, ਇਹਨੂੰ ਥੋੜਾ ਜਿਹਾ ਹੋਰ ਐਕਸਪੈਂਡ ਕਰਕੇ ਸਮਝਾਓ ਕਿ ਕੀ ਕੀ ਇਹਦੇ ਵੇਰੀਅਸ ਫੰਕਸ਼ਨ ਕੀ ਨੇ. ਸੋ ਵੇਗਸ ਨਰਵ ਜਿਹੜੀ ਹੈ, ਲੈਟਿਨ ਦੇ ਵਿੱਚ ਇਹਨੂੰ ਕਹਿੰਦੇ ਆ ਵਾਂਡਰਿੰਗ ਨਰਵ. ਸੋ ਇਹ ਸਾਰੀ ਬਾਡੀ ਦੇ 80% ਪਾਰਟਸ ਦੇ ਵਿੱਚ ਜਾਂਦੀ ਹੈ. That's why Vega means wandering. It's a wandering nerve. ਹਰ ਪਾਰਟਸ ਦੇ ਵਿੱਚ ਜਾਂਦੀ, ਕਿਡਨੀ ਦੇ ਵਿੱਚ ਜਾਂਦੀ ਹੈ, ਲੰਗਸ ਦੇ ਵਿੱਚ ਜਾਂਦੀ ਹੈ, ਹਾਰਟ ਦੇ ਵਿੱਚ ਜਾਂਦੀ ਹੈ, ਬ੍ਰੇਨ ਦੇ ਵਿੱਚ ਜਾਂਦੀ ਹੈ. ਤੁਹਾਡੇ ਇੱਥੇ ਥਰੋਟ ਇਸ ਜਗ੍ਹਾ ਤੇ ਇੱਥੋਂ ਇਹ ਆਰਟੀਫਿਸ਼ੀਅਲੀ ਵੀ ਐਕਟੀਵੇਟ ਹੋ ਸਕਦੀ ਹੈ ਫਰੋਮ ਯਰ ਨੈਕ. There are different ways to activate artificially, and there are companies who have patented these processes, and but they are pretty expensive. So there's one company ਨੇ 30,000 ਦਾ ਇੱਕ ਪ੍ਰੋਡਕਟ ਬਣਾਇਆ, ਇੱਥੇ ਲਗਾ ਕੇ ਉਹ ਇਹਨੂੰ ਨੈਕ ਤੇ ਲਗਾ ਕੇ ਉਹਨੂੰ ਐਕਟੀਵੇਟ ਸਟਿਮੂਲੇਟ ਕਰਦੇ ਆ. ਅੱਛਾ. ਸੋ ਮਾਈ ਆਬਜੈਕਟਿਵ ਵਾਸ $30,000 ਦਾ ਪ੍ਰੋਡਕਟ ਕੌਣ ਖਰੀਦੇਗਾ, ਕਿੰਨੇ ਕੁ ਬੰਦੇ ਦਾ, few people. My objective is whatever I've done in my life till today, I focus on the masses. Masses, the bottom of the pyramid. Okay. Majority ਲੋਕ ਜਿਹੜੇ ਨੇ ਉਹਨਾਂ ਨੂੰ ਕਿਵੇਂ ਉਹਨਾਂ ਦੀ ਪ੍ਰੋਬਲਮ ਐਡਰੈਸ ਕੀਤੀ ਜਾ ਸਕਦੀ ਹੈ. ਸੋ ਦੈਟਸ ਹਾਊ ਆਈ ਗੋਟ ਇੰਟਰਸਟਿਡ ਇਨਟੂ ਇਟ. ਮੈਂ ਇਹਦੇ ਡੀਪਰ ਰਿਸਰਚ ਕੀਤੀ. ਆਮ ਅ ਸਪਿਰਿਚੁਅਲ ਪਰਸਨ ਤੇ ਮੈਂ ਉਹਦੇ ਵਿੱਚ ਡੇਲੀ ਉਹਨੂੰ ਪ੍ਰੈਕਟਿਸ ਵੀ ਕਰਦਾ. ਦੈਨ ਆਈ ਫਿਗਰਡ ਆਊਟ ਇਟਸ ਵੈਰੀ ਸਿੰਪਲ. ਜੇ ਕੋਈ ਕਹਿੰਦਾ ਮੈਂ ਵਾਹਿਗੁਰੂ ਨਹੀਂ ਕਹਿਣਾ, ਰਾਮ ਕਹਿਣਾ, ਮੈਂ ਅੱਲਾ ਕਹਿਣਾ, ਜੋ ਮਰਜ਼ੀ ਕਹਿ, ਮੈਂ ਤਾਂ ਕਹਿੰਦਾ ਉਹ ਵੀ ਨਾ ਕਹਿ, ਤੂੰ ਗਾਣਾ ਹੀ ਗਾ ਲਾ. ਚੈਂਟ what are the best song you do. Yeah, just chant it. Chant means ਇੱਥੇ ਤੱਕ ਪਹੁੰਚੇ. ਫਿਰ ਮਤਲਬ it doesn't matter ਕੋਈ ਕਹਿ ਲਓ. Oh yeah, ਅੱਲਾ ਕਹਿ ਲਓ, ਵਾਹਿਗੁਰੂ ਕਹਿ ਲਓ, ਰਾਮ ਕਹਿ ਲਓ, ਖੁਦਾ ਕਹਿ ਲਓ. ਮਾਈਕਲ ਜੈਕਸਨ ਦੇ ਗਾਣੇ ਲਾ ਕੇ ਚੈਂਟ ਕਰ ਲਓ. You do that. Try that. Okay. Your stress is gone. Your feeler brain gets activated because the vagus nerve gets activated. So once you start breathing from deeper your belly, and there are courses ਜਿਹੜੇ ਇੱਥੇ belly breathing courses ਕਰਾਉਂਦੇ ਆ, $15-20 per hour ਲੈਂਦੇ ਆ. Yoga they charge around $15-20 an hour to teach you. But this is the simplest way. This is the simplest way to get rid of anxiety and stress. ਇਹ ਤਾਂ ਬੜੀ ਹੈਰਾਨ ਕਰਨ ਵਾਲੀ ਗੱਲ ਹੈ. ਇਹਦਾ ਮਤਲਬ ਹੈ ਇਹ ਜਿਹੜੇ ਅਸੀਂ ਬਾਹਰ ਐਂਟਰਟੇਨ ਕਰਦੇ ਹਾਂ ਜਾਂ ਬਾਹਰ ਜਾ ਕੇ ਜਾਂਦੇ ਹਾਂ, ਇਹ ਤੁਹਾਨੂੰ ਕੀ ਲੱਗਦਾ ਹੈ ਕਿ ਆਰਟੀਫੀਸ਼ੀਅਲ ਵੇ ਸਟਿਮੂਲੇਟ ਕਰਨ ਦੇ ਲਈ? ਦੇਖੋ, ਬੰਦਾ ਜਦੋਂ ਪਰੇਸ਼ਾਨ ਹੋ ਕੁਛ ਤੇ ਕਰੇਗਾ ਹੀ ਨਾ. ਘਰ ਬੈਠੇਗਾ ਤੇ ਝੜਕਾਂ ਖਾਏਗਾ. ਸੋ ਹੀ ਹੈਜ਼ ਟੂ ਗੈਟ ਆਊਟ ਆਫ, ਉਹ ਪ੍ਰੋਬਲਮ ਅੰਦਰੋਂ ਹੀ ਹੈ, ਸੋਲੂਸ਼ਨ ਵੀ ਅੰਦਰ ਹੀ ਹੈ. ਬਟ ਵੀ ਰਨ ਆਊਟ ਵੀ ਰਨ ਆਊਟ ਆਫ ਮਨੀ. ਨਹੀਂ, ਜੇ ਸੋਲੂਸ਼ਨ ਵੀ ਅੰਦਰ ਹੈ ਤਾਂ ਕੁਰਬਾਨੀ ਵੀ ਕਹਿ ਰਹੀ ਹੈ ਕਿ ਮਨ ਤੋਂ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਬੇਸ ਪਛਾਣ. ਬੇਸ ਇਹਦਾ ਮਤਲਬ ਬੇਸ ਪਛਾਣ ਨਹੀਂ ਰਿਹਾ ਸੀ, ਉਹੀ ਪਹਿਚਾਣਨਾ. ਥੋੜਾ ਜਿਹਾ ਇਸ ਨਰਵ ਦੇ ਉੱਤੇ ਮੈਂ ਹੋਰ ਥੋੜਾ ਜਿਹਾ ਡਿਟੇਲ ਦੇ ਵਿੱਚ ਤੁਹਾਡੇ ਤੋਂ ਜਾਣਨਾ ਚਾਹੁੰਦਾ, ਕਿਉਂਕਿ ਜਿੰਨਾ ਜਿਵੇਂ ਤੁਸੀਂ ਦੱਸ ਰਹੇ ਹੋ ਨਾ, ਉਹ ਗੱਲ ਹੋਰ ਜ਼ਿਆਦਾ ਗਹਿਰਾਈ ਦੇ ਵਿੱਚ ਜਾ ਰਹੀ ਹੈ ਕਿ ਇਸ ਨਰਵ ਦਾ ਚਿੰਤਾ ਦੇ ਨਾਲ ਜਾਂ ਸਟ੍ਰੈਸ ਦੇ ਨਾਲ ਸੁਮੇਲ ਕੀ ਹੈ. ਵਾਟ ਇਜ਼ ਦਾ ਲਿੰਕ? ਸੋ once your vagus parasympathetic ਜਿਹੜੀ ਨਰਵ ਐਕਟੀਵੇਟ ਹੁੰਦੀ ਹੈ, ਤੁਹਾਡੀ ਫੀਲਰ ਬ੍ਰੇਨ ਐਕਟੀਵੇਟ ਹੋ ਜਾਂਦਾ ਰਾਈਟ ਸਾਈਡ ਦਾ. ਓਕੇ. ਤੁਸੀਂ ਥਿੰਕਰ ਨੂੰ ਰੋਕ ਨਹੀਂ ਸਕਦੇ, ਬਟ ਦ ਹੋਲ ਪ੍ਰੋਸੈਸ ਵਾਟ ਵੀ ਆਰ ਡੂਇੰਗ ਇਜ਼ ਵੀ ਆਰ ਟਰਾਈਂਗ ਟੂ ਸਟਾਪ ਦ ਥਿੰਕਰ ਬ੍ਰੇਨ. ਬੰਦਾ ਕਹਿੰਦਾ ਮੈਂ ਮੈਡੀਟੇਸ਼ਨ ਕਰ ਰਿਹਾ ਸੀ. ਕੀ ਕਰ ਰਿਹਾ ਸੀ? ਮੈਂ ਨੋਟ ਕੀਤਾ ਵੀ ਅੱਜ ਮੈਂ ਕਿੰਨੀ ਦੇਰ ਮੈਨੂੰ ਕੋਈ ਖਿਆਲ ਨਹੀਂ ਆਇਆ. ਮੈਂ ਕਿਹਾ ਇਹ ਵੀ ਤਾਂ ਖਿਆਲ ਹੀ ਹੈ. ਕਿੰਨਾ ਚਿਰ ਕੋ ਕਿਹਾ? ਸੋ ਉਹ ਵੀ ਖਿਆਲ ਹੀ ਹੈ. ਖਿਆਲ ਤਾਂ ਰੁਕ ਨਹੀਂ ਸਕਦਾ. So the only way is activate your feeler brain through vagus nerve, and that's where the solution is for the whole world. Nature ਦੇ ਵਿੱਚ ਹਰ ਚੀਜ਼ ਦਾ solution ਹੈ, but we try to complicate it
ਬਿਕਾਜ਼ ਸਾਡੀ ਨੇਚਰ ਉਹ ਬਣ ਚੁੱਕੀ, ਮੋਰ ਇੰਟੈਲੈਕਟ ਮੋਰ ਪ੍ਰੋਬਲਮਸ। ਅੱਛਾ, ਜ਼ਿਆਦਾ ਸਿਆਣੇ ਬਣਨਾ ਵੀ ਜ਼ਿਆਦਾ ਮੁਸ਼ਕਿਲ ਹੈ। ਇਟ ਇਜ਼ ਕਮਾਲ ਹੈ। ਹੁਣ ਜਿਹੜੇ ਵਿਅਕਤੀ ਨੂੰ ਲੈਟਸ ਸੇ, ਮੈਂ ਜਿਵੇਂ ਪਹਿਲਾਂ ਸ਼ੁਰੂ 'ਚ ਕਿਹਾ, ਉਹਨੂੰ ਕੰਮ ਦੀ ਚਿੰਤਾ ਹੈ, ਹੋਰ ਕੁਝ ਨਹੀਂ, ਲੀਵ ਐਵਰੀਥਿੰਗ ਬਿਹਾਈਂਡ। ਸਿਰਫ ਉਹਨੂੰ ਇਹ ਹੈ ਕਿ ਮੈਨੂੰ ਤਾਂ ਯਾਰ ਰੋਜ਼ੀ ਦੇ ਲਾਲੇ ਪਏ ਹੋਏ ਨੇ, ਦੈਟਸ ਵਾਟ ਆਈ ਨੀਡ, ਆਈ ਡੋਂਟ ਕੇਅਰ। ਮਹਿੰਗਾਈ ਵੱਧ ਰਹੀ ਹੈ, ਤੇਲ ਮਹਿੰਗਾ ਹੋ ਰਿਹਾ, ਘਰਾਂ ਦੀ ਕੀਮਤ ਵੱਧ ਰਹੀ ਹੈ, ਪ੍ਰਾਈਸਿਸ ਉੱਪਰ ਜਾ ਰਹੀਆਂ ਨੇ, ਥੱਲੇ ਜਾ ਰਹੀਆਂ, ਆਈ ਡੋਂਟ ਕੇਅਰ। ਮੈਨੂੰ ਤਾਂ ਆਪਣੀ ਰੋਜ਼ੀ ਚਾਹੀਦੀ ਹੈ, ਮੈਨੂੰ ਨੌਕਰੀ ਚਾਹੀਦੀ ਹੈ। ਉਸ ਚਿੰਤਾ ਨੂੰ ਖਤਮ ਕਰਨ ਦੇ ਲਈ, ਉਸ ਵਰੀ ਨੂੰ ਖਤਮ ਕਰਨ ਦੇ ਲਈ ਇਹ ਜਿਹੜੀ ਨਰਵ ਹੈ, ਇਹ ਸਾਡੀ ਕਿਵੇਂ ਹੈਲਪ ਕਰੇਗੀ? ਫਿਰ ਉਹੀ ਟੈਕਨੀਕ, ਫਿਰ ਉੱਥੇ ਜਾ ਕੇ ਆਉਂਗੇ। ਦੇਖੋ, ਤੁਸੀਂ ਜਿਹੜੀ ਪਹਿਲਾਂ ਹੀ ਗੱਲ ਕਹੀ, ਮਨ ਤੋਂ ਜੋਤ ਸਰੂਪ ਹੈ, ਦੈਟ ਇਜ਼ ਆਰ ਨਿਊਕਲੀਅਸ। ਓਕੇ, ਇਲੈਕਟ੍ਰੋਨਿਕਸ, ਵੀ ਆਰ ਆਲ ਇਲੈਕਟ੍ਰੋਨਸ। ਸਾਡੇ ਵਿੱਚ ਬੜਾ ਫੀਬਲ ਕਰੰਟ ਹੈ, ਵੈਰੀ ਫੀਬਲ ਕਰੰਟ ਇਨ ਐਵਰੀਬਡੀ, ਐਂਡ ਉਹ ਕਰੰਟ ਹੀ ਤੁਹਾਨੂੰ ਚਲਾਉਂਦਾ। ਸਾਡੀ ਜਿਹੜੀ ਬੋਡੀ ਦੇ ਵਿੱਚ ਦੇਰ ਆਰ ਡਿਫਰੈਂਟ ਸਟੇਟਸ, ਮਾਈਂਡ ਦੀਆਂ ਡਿਫਰੈਂਟ ਸਟੇਟਸ ਨੇ। ਦੇਰ ਇਜ਼ 1/4 ਤੋਂ ਲੈ ਕੇ 38 ਹਰਟਸ ਤੱਕ ਦੀ ਫ੍ਰੀਕੁਐਂਸੀ ਜਾਂਦੀ ਹੈ ਬ੍ਰੇਨ ਦੀ। ਲੈਟ ਮੀ ਗੈਟ ਇਨਟੂ ਲਿਟਲ ਡੀਪਰ ਇਨਟੂ ਇਟ। ਸੋ ਜਦੋਂ ਤੁਹਾਡਾ ਅਰਥ ਦੀ ਫ੍ਰੀਕੁਐਂਸੀ 8 ਹਰਟਸ ਹੈ, ਤੇ ਤੁਹਾਡਾ ਮਾਈਂਡ 8 ਤੋਂ 13 ਹਰਟਸ ਦੇ ਵਿੱਚ ਜਦੋਂ ਫ੍ਰੀਕੁਐਂਸੀ ਹੈ ਨਾ ਬ੍ਰੇਨ ਦੀ, ਤਾਂ ਤੁਸੀਂ ਕੂਲ ਹੁੰਦੇ ਹੋ। ਜਦੋਂ ਤੁਸੀਂ ਥੋੜਾ ਸੋਚਦੇ ਜ਼ਿਆਦਾ ਹੋ ਨਾ, ਬ੍ਰੇਨ ਦੀ ਫ੍ਰੀਕੁਐਂਸੀ ਵਧਣ ਲੱਗ ਜਾਂਦੀ ਹੈ, 13 ਤੋਂ 26 ਹਰਟਸ ਤੱਕ ਜਾਣੀ ਸ਼ੁਰੂ ਹੋ ਜਾਂਦੀ ਹੈ। ਵੈਨ ਯੂ ਆਰ ਇਨ ਐਂਗਜ਼ਾਇਟੀ ਐਂਡ ਸਟ੍ਰੈਸ, ਉਹ 26 ਤੋਂ ਲੈ ਕੇ 38 ਤੱਕ ਜਾਂਦੀ ਹੈ। 38 ਤੇ ਬ੍ਰੇਨ ਰਪਚਰ ਹੋ ਜਾਂਦਾ। ਓਕੇ, ਸੋ ਇਟਸ ਆਲ ਰਿਲੇਟਡ ਟੂ, ਐਂਡ ਦੇਰ ਆਰ ਅਦਰ ਵੇਜ਼। ਤੁਹਾਨੂੰ ਮੈਂ ਦੱਸਿਆ ਸਿੰਗਿੰਗ, ਚੈਂਟਿੰਗ, ਦੇਰ ਆਰ ਅਦਰ ਵੇਜ਼ ਟੂ ਡੂ ਇਟ। ਹੁਣ ਇਹ ਕਮਰਾ ਹੈ, ਅਗਰ ਅਸੀਂ ਇਹਦੇ 'ਚ ਇਹੋ ਜਿਹੀ ਸਿਸਟਮ ਕ੍ਰੀਏਟ ਕਰ ਦਈਏ ਕਿ ਜਿਹਦੇ ਨਾਲ ਤੁਹਾਡੀ ਬ੍ਰੇਨ ਦੀ ਫ੍ਰੀਕੁਐਂਸੀ ਆਪੇ ਹੀ 8 ਤੋਂ 13 ਦੇ ਨੇੜੇ ਤੇੜੇ ਆ ਜਾਏ, ਯੂ ਵਿਲ ਬੀ ਕੂਲ। ਲੈਟ ਮੀ ਗਿਵ ਯੂ ਐਨ ਐਗਜ਼ਾਮਪਲ। ਮੈਂ ਹੁਣ ਤੁਹਾਨੂੰ ਨਾ ਸਟੇਅਰ ਕਰਾਂ, ਤੁਸੀਂ ਸਟੇਅਰ ਕਰੋਗੇ। ਇਫ ਆਈ ਸਮਾਈਲ ਯੂ ਵਿਲ ਕੁਦਰਤੀ ਗੱਲ ਹੈ। ਇਫ ਆਈ ਸਮਾਈਲ ਯੂ ਵਿਲ ਸਮਾਈਲ। ਯਾ, ਸੋ ਦਿਸ ਆਲ ਇਲੈਕਟ੍ਰੋਨਿਕਸ, ਮੈਸੇਜ ਇੱਕਦਮ ਜਾਂਦਾ। ਸੋ ਹੁਣੇ ਕੋਈ ਐਂਗਜ਼ਾਇਟੀ ਵਾਲਾ ਬੰਦਾ ਤੁਹਾਡੇ ਕੋਲ ਆ ਜਾਏ, ਐਂਗਜ਼ਾਇਟੀ ਕ੍ਰੀਏਟ ਕਰ ਦੇਗਾ। ਹੁਣੇ ਕੋਈ ਹੱਸਣ ਵਾਲਾ ਬੰਦਾ ਤੁਹਾਡੇ ਕੋਲ ਆ ਜਾਏ, ਉਹ ਹੱਸਣ ਲੱਗ ਪਏਗਾ। ਸੋ ਦ ਗੇਮ ਇਜ਼ ਆਲ ਇਨਸਾਈਡ ਐਵਰੀਬਡੀ। ਸੋ ਵੀ ਆਰ ਆਲ ਇਲੈਕਟ੍ਰੋਨਸ ਮੂਵਿੰਗ, ਜਿਵੇਂ ਟਾਵਰਸ ਨਹੀਂ, ਸੈਲ ਟਾਵਰਸ, ਵੀ ਆਰ ਆਲ ਸੈਲ ਟਾਵਰਸ। ਸੋ ਦ ਵਰਲਡ ਇਜ਼ ਫਿਲਡ ਵਿਦ ਸਟ੍ਰੈਸ ਐਂਡ ਐਂਗਜ਼ਾਇਟੀ ਇਕੋਸਿਸਟਮ। ਸੋ ਤੁਸੀਂ ਕਦੇ ਸਵੇਰੇ ਸਵੇਰੇ ਜਾਓ ਨਾ, ਯਾਰ ਅੱਜ ਮੈਨੂੰ ਬੰਦਾ ਮਿਲਿਆ, ਉਹ ਹੀ ਵਾਜ਼ ਅ ਸਮਾਈਲਿੰਗ ਗਾਏ, ਸੋ ਹੀ ਰੀਅਲੀ ਮੇਡ ਮਾਈ ਡੇ। ਸੋ ਦ ਗੇਮ ਇਜ਼ ਹਾਊ ਵੀ ਕ੍ਰੀਏਟ ਦੈਟ ਸਮਾਈਲਿੰਗ ਇਕੋਸਿਸਟਮ। ਇਫ ਸਮਬਡੀ ਹੈਜ਼ ਐਕਟੀਵੇਟਿਡ ਹਿਸ vagus nerve, ਉਹਨੂੰ ਪਤਾ ਵੀ ਨਾ ਹੋਏਗਾ ਕਈਆਂ ਨੂੰ, ਬਾਏ ਡਿਫਾਲਟ ਕਈਆਂ ਦੇ ਮੇਬੀ ਵਟਐਵਰ ਦ ਪ੍ਰੈਕਟਿਸ ਇਟ ਹੈਪਨਸ, ਬਟ ਵਨਸ ਵੀ ਨੋ ਇਟ, ਐਜ਼ ਆਫ ਨਾਓ 99% ਆਫ ਪੀਪਲ ਡਿਡਨਟ ਨੋ ਇਟ। ਮੈਂ ਨਾ ਤੁਹਾਨੂੰ ਉਹਦੀ ਐਗਜ਼ਾਮਪਲ ਥੋੜ੍ਹੀ ਜਿਹੀ ਦਿਆਂ। ਕਜ਼ ਆਈ ਗੋ ਫॉर ਸਵਿਮਿੰਗ ਮੋਸਟਲੀ 3 or 4 times a week। ਸਵਿਮਿੰਗ ਦੇ ਵਿੱਚ ਐਰੋਬਿਕ ਕਲਾਸ ਹੁੰਦੀ ਹੈ, ਉਹ ਡਾਂਸ ਕਰਾਉਂਦੇ ਆ ਅਤੇ ਪਾਣੀ ਦੇ ਵਿੱਚ ਡਾਂਸ ਕਰਦੇ ਆ, ਆਮ ਲੋਕ, ਇੰਸਟਰਕਟਰ ਨਾਲ ਹੁੰਦਾ। ਮੈਂ ਤਕਰੀਬਨ 3 ਹਫ਼ਤਿਆਂ ਤੋਂ ਇੱਕ ਵਿਅਕਤੀ ਦੇਖ ਰਿਹਾ, ਫੀਮੇਲ ਹੈ, ਤਕਰੀਬਨ ਸੇਮ ਏਜ। ਉਸ ਵਿਅਕਤੀ ਨੇ ਹੋਰ 40-50 ਬੰਦੇ ਹੁੰਦੇ ਆ, ਤਕਰੀਬਨ 40 ਤੋਂ ਵੱਡਾ ਪੂਲ ਹੈ। ਉਹ ਲੇਡੀ, ਮੈਂ ਜਦੋਂ ਉਹਨੂੰ ਦੇਖਣਾ ਹੈ, ਉਹਨੇ ਇਕੱਲੀ ਸਵਿਮਿੰਗ ਨਹੀਂ ਕਰਨੀ, ਡਾਂਸ ਨਹੀਂ ਕਰਨਾ। ਉਹਦੇ ਚਿਹਰੇ ਦੀ ਜਿਹੜੀ ਖੁਸ਼ਹਾਲੀ ਹੈ, ਉਹਦੀ ਸਮਾਈਲ ਹੈ, ਆਊਟ ਆਫ 50 ਪੀਪਲ ਆਈ ਕੈਨ ਫਾਈਂਡ ਇਟ। ਅਤੇ ਮੈਂ ਫਿਰ ਐਪਰੀਸ਼ੀਏਟ ਵੀ ਕੀਤਾ ਕਿ ਆਈ ਰੀਅਲੀ ਐਪਰੀਸ਼ੀਏਟ ਕਿ ਜਿਹੜੀ ਤੁਹਾਡੀ ਚਿਹਰੇ ਦੀ ਸਮਾਈਲ ਹੈ, ਤੁਸੀਂ ਜਦੋਂ ਹੱਸਦੇ ਹੋ ਤੇ ਬੜੇ ਚੰਗੇ ਲੱਗਦੇ ਹੋ। ਉਹਦੇ ਨਾਲ ਤੁਹਾਡੇ ਜਿਹੜੇ ਮਸਲ ਨੇ ਤੁਹਾਡੇ ਫੇਸ 'ਤੇ, ਤੁਹਾਨੂੰ ਪਤਾ ਲੱਗਦਾ ਹੈ ਕਿ ਬੰਦਾ ਬੜਾ ਖੁਸ਼ ਹੈ, ਇਹ ਵਿਅਕਤੀ ਬੜਾ ਖੁਸ਼ ਹੈ। ਇਸ ਤਰ੍ਹਾਂ ਦੀ ਖੁਸ਼ੀ ਹੈ ਜਿਹੜੀ, ਇਹ ਤੁਹਾਡੇ ਵਾਲੀ ਗੱਲ ਫਿਰ ਮੈਨੂੰ ਉੱਥੇ ਹੀ ਲੈ ਕੇ ਆਉਂਦੀ ਹੈ ਕਿ ਡਸਨਟ ਮੈਟਰ ਤੁਸੀਂ ਖੁਦਾ ਕਹਿ ਕੇ ਖੁਸ਼ ਹੋ ਰਹੇ ਹੋ, ਤੁਸੀਂ ਵਾਹਿਗੁਰੂ ਕਹਿ ਕੇ ਖੁਸ਼ ਹੋ ਰਹੇ ਹੋ, ਤੁਸੀਂ ਅੱਲਾ ਕਹਿ ਕੇ ਖੁਸ਼ ਹੋ ਰਹੇ ਹੋ, ਜਾਂ ਮਾਈਕਲ ਜੈਕਸਨ ਸੁਣ ਕੇ ਖੁਸ਼ ਹੋ ਰਹੇ ਹੋ, ਇਟ ਡਸਨਟ ਮੈਟਰ। ਸੋ ਇਹੋ ਜਿਹੀ ਖੁਸ਼ੀ ਹੈ ਜਿਹੜੀ ਆਮ ਵਿਅਕਤੀ ਜਿਹਦੇ ਵਿੱਚ ਦੇਖਣ ਨੂੰ, ਤੁਸੀਂ ਜਿਹਦੇ ਉੱਤੇ ਵਰਕਆਊਟ ਕਰ ਰਹੇ ਹੋ, ਵਾਓ ਦੇ ਉੱਤੇ, VAO ਦੇ ਉੱਤੇ, ਉਹਦੇ 'ਚ ਕੋਈ ਧਰਮ ਵਗੈਰਾ ਦਾ ਕੋਈ
No, no. ਲਿੰਕ ਤਾਂ ਨਹੀਂ ਹੈ। It's an open spiritual platform, what we are building. And we are building a modular happiness modules. ਓਕੇ So anybody who wants to come and do whatever he wants, so we give them a system, an ecosystem, just to activate their vagus nerve. That's it. ਓਨਲੀ ਇਸ ਨਰਵ ਦੇ ਉੱਤੇ ਹੀ ਕੰਮ ਕਰਨਾ ਹੈ। Yes. Is there a This is the biggest, longest nerve. what is the Most- reason why doctors are now really recommending those things? Our medical system, they know that there are a lot of people, ਪਤਾ ਨਹੀਂ ਕਿੰਨੀ ਕੁ ਦੁਨੀਆ ਚਿੰਤਾ ਦੇ ਵਿੱਚ, ਮੈਂ ਪਹਿਲਾਂ ਹੀ ਜ਼ਿਕਰ ਕੀਤਾ ਹੈ, ਸਾਡਾ ਮੈਡੀਕਲ ਸਿਸਟਮ ਕਿਉਂ ਨਹੀਂ ਇਹਨੂੰ, ਕਿਉਂਕਿ ਤੁਸੀਂ ਇੱਕ ਸਾਇੰਟਿਸਟ ਹੋਣ ਦੇ ਨਾਤੇ ਇਸ ਪੁਆਇੰਟ ਆਫ ਵਿਊ ਵੱਲ ਇੱਧਰ ਇੱਕ ਬੜੀ ਬਰੀਕ ਬੜੀ ਮਹੀਨ ਲਾਈਨ ਹੈ ਜਿਹਦੇ ਉੱਤੇ ਕੰਮ ਕਰ ਰਹੇ ਹੋ। That's all commercial stuff. Everyone wants to make money. I have some doctors, my friends, in my friend circle, ਮੈਨੂੰ ਇਹੋ ਜਿਹਾ solution ਦੱਸਦੇ ਆ, ਕਹਿੰਦੇ ਅਸੀਂ normally ਦੱਸਦੇ ਨਹੀਂ ਹੈ, ਬੜਾ simple ਹੈ, do this exercise, just do it. And when I ask them ਵੀ ਇਹ ਤੁਸੀਂ ਦੱਸਦੇ ਕਿਉਂ ਲੋਕਾਂ ਨੂੰ, ਕਹਿੰਦੇ ਯਾਰ ਫਿਰ ਸਾਡਾ ਕੰਮ ਕਿਵੇਂ ਚੱਲੂਗਾ? So they are all in stress and anxiety themselves. So ਮੈਂ ਉਹ ਡਾਕਟਰ ਕੋਲ ਜਾਣਾ ਜਿਹੜਾ ਹੱਸਦਾ ਹੋਏ। ਓਕੇ ਅਬਲ ਤਾਂ ਮੈਂ ਜਾਂਦਾ ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਵੈਰੀ ਰੇਅਰ। ਜੇ ਜਾਣਾ ਪੈ ਜੇ, ਮਾਈ ਪੈਰਾਮੀਟਰਸ, ਇਫ ਡਾਕਟਰ ਇਜ਼ ਨਾਟ ਸਮਾਈਲਿੰਗ, ਆਈ ਐਮ ਬੈਟਰ ਦੈਨ ਹਿਮ। ਇਹਨੂੰ ਐਜ਼ ਏ ਪ੍ਰੋਫੈਸ਼ਨਲ ਕਾਰੋਬਾਰ ਦੇ ਤੌਰ ਤੇ ਵੀ ਲੈ ਰਹੇ ਹੋ, ਐਜ਼ ਏ ਬਿਜ਼ਨਸ ਟੂ? So I have a, Yeah, just want to make sure. I want to I clear. have a not for profit this organization, Okay. but then this will not, ਤੁਹਾਡਾ question ਸੀ ਵੀ ਕਿਵੇਂ ਉਹ ਰੁਜ਼ਗਾਰ, ਰੋਟੀ, ਜਿਵੇਂ ਚਿੰਤਾ, ਬਿਲਕੁਲ ਉਹ ਚਿੰਤਾ ਦਾ ਵੀ solution ਜਿਹੜਾ we are working on in this organization, but that's an offshoot of this organization. Okay. And ਉਹਦੇ ਵਿੱਚ ਜਿਹੜੀ biggest issue ਹੈ, I'm working on homeless people. And homeless people ਕਿਉਂ homeless ਹੁੰਦੇ ਆ? ਤੇ I figured out ਵੀ ਉਹ ਕੋਈ ਨਾ ਕੋਈ job ਚਲ ਗਈ ਤਾਂ homeless ਹੋ, ਘਰ ਚਲਾ ਗਿਆ ਤੇ homeless ਹੋ ਗਏ। So stress ਉਹਨਾਂ ਦੀ multiply ਹੋ ਜਾਂਦੀ ਹੈ। Once the stress multiplies, and then so that's what I'm trying to get rid of them. ਉਹਨਾਂ ਨੂੰ ਮੈਂ, if I am able to bring them out of this stuff, then next thing I'm going to do is help them figure out what their passion is. And once they know what their passion is, if a person is doing what he's passionate about, he will always be happy. So vagus nerve, pull out homeless people out of that mode. Government बहुत काम कर रही है, पर वो homeless ਨੂੰ ਉਸ mode ਚੋਂ ਕੱਢ ਨਹੀਂ ਰਹੀ ਹੈ। ਉਹਨਾਂ ਨੂੰ ਖਾਣਾ ਪੀਣਾ ਦੇਈ ਜਾ ਰਹੇ ਨੇ। So that's my focus as of now. ਇਹਦੇ ਵਿੱਚ ਓਨਲੀ ਯੂਨਾਈਟਿਡ ਸਟੇਟਸ ਦੇ ਵਿੱਚ ਜਾਂ ਵਰਲਡ ਵਾਈਡ ਕੋਈ ਇਸ ਤਰ੍ਹਾਂ ਦੀ ਮੁਹਿੰਮ ਚਲਾ ਰਹੇ ਹੋ? I'm working United States and Canada as of now, but it's global. ਇਟਸ ਅ ਗਲੋਬਲ। It's a global issue. ਗਲੋਬਲ ਦੇ ਵਿੱਚ ਇਸ ਵੇਲੇ ਕੋਈ ਇਸ ਤਰ੍ਹਾਂ ਦੀ ਤੁਹਾਡੀ ਵੈਬਸਾਈਟ ਜਾਂ ਕੋਈ ਇਹੋ ਜਿਹਾ ਪਲੇਟਫਾਰਮ ਜਿੱਥੇ ਦੁਨੀਆ ਆਮ ਲੋਕ ਦੇਖ ਸਕਣ ਤੇ ਉਹਨਾਂ ਨੂੰ ਪਤਾ ਲੱਗ ਸਕੇ? Hale, there's a few information, vaoinnovations.com. ਵਾਓ। VAOINNOVATIONS.com. innovations.com. Yeah, ਇਹਦੇ ਉੱਤੇ ਸਾਰੀ ਜਾਣਕਾਰੀ ਮਿਲ ਜਾਏਗੀ। ਜਾਣਕਾਰੀ ਮਿਲ ਜਾਏਗੀ। ਵਾਹ। Wow. ਇਹਦੇ ਉੱਤੇ ਤੁਹਾਡਾ ਵਾਅਦਾ ਰਿਹਾ ਜੀ, ਮੈਂ ਯਤਨ ਵੀ ਕਰਾਂਗਾ ਕਿ ਆਉਣ ਵਾਲੇ ਸਮੇਂ 'ਚ ਇਹਦੇ ਉੱਤੇ ਜਿਉਂ-ਜਿਉਂ ਡਿਵੈਲਪਮੈਂਟ ਹੁੰਦੀ ਹੈ, ਤੁਸੀਂ ਹੋਰ ਕੰਮ ਕਰਦੇ ਹੋ, ਉਹਦੇ ਉੱਤੇ ਆਪਾਂ ਹੋਰ ਵੀ ਗੱਲਬਾਤ ਕਰਾਂਗੇ ਕਿ ਹੋਮਲੈਸ ਦੀ ਤੁਸੀਂ ਗੱਲ ਕੀਤੀ ਹੈ। ਸ਼ਾਇਦ ਤੁਹਾਨੂੰ ਇਸ ਗੱਲ ਬਾਰੇ ਗਿਆਨ ਹੋਵੇ ਕਿ ਸਾਡੇ ਕੈਨੇਡਾ ਦੇ ਵਿੱਚ ਅਸਲ ਤੁਹਾਡੀ ਥਾਂ ਤੇ ਅੱਜ ਹੋਮਲੈਸ ਬਾਰੇ ਹੀ ਗੱਲ ਕਰਨ ਲਈ ਮਹਿਮਾਨ ਨੇ ਆਉਣਾ ਸੀ, ਜਿਨ੍ਹਾਂ ਨੂੰ ਮੈਂ ਕੱਲ੍ਹ ਵਾਸਤੇ ਪਾਇਆ। Okay. That's ਗੁਰੂ ਨਾਨਕ ਫ੍ਰੀ ਕਿਚਨ, GNFK. Okay. ਸਾਡੇ ਕੋਲ ਗੁਰੂ ਨਾਨਕ ਫੂਡ ਬੈਂਕ ਹੈ। Okay. ਇਸ ਤੋਂ ਵੱਡੀ ਵਾਓ ਕੀ ਹੋ ਸਕਦੀ ਹੈ? Right. ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣੇ ਆਈ। Yeah. ਗੁਰੂ ਨਾਨਕ ਫੂਡ ਬੈਂਕ ਦੇ ਵਿੱਚ ਹਿੰਦੂ ਵੀ ਆ ਰਿਹਾ ਹੈ, ਮੁਸਲਿਮ ਵੀ ਆ ਰਿਹਾ ਹੈ, ਈਸਾਈ ਵੀ ਆ ਰਿਹਾ ਹੈ, ਅਲੱਗ-ਅਲੱਗ ਮੁਲਕਾਂ ਦੇ ਲੋਕ ਆ ਰਹੇ ਨੇ। ਕਹਿੰਦੇ ਚਾਹੋ ਤੁਹਾਨੂੰ ਭੋਜਨ ਚਾਹੀਦਾ, ਭੋਜਨ ਮਿਲੇਗਾ।
ਹੋਮਲੈਸ ਤਾਂ ਨਹੀਂ, ਪਰ ਯੈਸ ਤੁਹਾਨੂੰ ਪੇਟ ਵੱਲੋਂ ਅਸੀਂ ਭੁੱਖਾ ਨਹੀਂ ਮਰਨ ਦਿਆਂਗੇ। ਹਜ਼ਾਰਾਂ ਲੋਕ ਨੇ ਜਿਹੜੇ ਰੋਜ਼ਾਨਾ ਇਸ ਗੁਰੂ ਨਾਨਕ ਫੂਡ ਬੈਂਕ ਤੋਂ ਜਾ ਕੇ ਬਿਲਕੁਲ ਮੁਫਤ ਦਾ ਖਾਣਾ ਲੈ ਰਹੇ ਨੇ। ਹਜ਼ਾਰਾਂ ਲੋਕ ਨੇ ਜਿਨ੍ਹਾਂ ਨੂੰ ਹਰ ਸ਼ਨੀਵਾਰ ਤੇ ਐਤਵਾਰ ਨੂੰ ਡਾਊਨਟਾਊਨ ਈਸਟ ਸਾਈਡ ਦੇ ਵਿੱਚ ਬਿਲਕੁਲ ਫ੍ਰੀ ਫੂਡ ਦਿੱਤਾ ਜਾਂਦਾ ਹੈ। ਮੈਂ ਕਹਿੰਦਾ ਇਸ ਤੋਂ ਵੱਡੀ ਵਾਓ ਹੋਰ ਕਿਹੜੀ ਹੋ ਸਕਦੀ ਹੈ। ਜਿਹੜੀ ਤੁਸੀਂ ਵਾਓ ਦੀ ਗੱਲ ਕਰ ਰਹੇ ਹੋ, ਇਹਦੇ ਬਾਰੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਜਿਹੜੀਆਂ ਸਾਡੀਆਂ ਚਿੰਤਾਵਾਂ ਨੇ, ਜਿਹੜੀਆਂ ਸਾਡੀਆਂ ਵਰੀਜ਼ ਨੇ, ਜਿਹੜੀ ਸਾਡੀ ਸਟ੍ਰੈਸ ਹੈ, ਉਹਨੂੰ ਦੂਰ ਕਰਨ ਦੇ ਲਈ ਅਖੀਰ ਦੇ ਵਿੱਚ ਜਾਂਦੇ ਜਾਂਦੇ ਪੂਰੇ ਤੁਹਾਡੇ ਕੋਲ 3 ਮਿੰਟ ਨੇ। ਥੋੜ੍ਹਾ ਜਿਹਾ ਹੋਰ ਉਸ ਟੈਕਨੀਕ ਨੂੰ ਥੋੜ੍ਹਾ ਜਿਹਾ ਰਿਪੀਟ ਕਰ ਦਿਓ ਤਾਂ ਜੋ ਜਿਹੜੇ ਦੂਰ ਦੁਰਾਡੇ ਲੇਟ ਜਿਨ੍ਹਾਂ ਨੇ ਦੇਖਣਾ ਸ਼ੁਰੂ ਕੀਤਾ ਉਹਨਾਂ ਨੂੰ ਪਤਾ ਲੱਗੇ ਵੀ ਇਹ ਹੈ ਕੀ। ਤੇ ਇੱਕ ਵਾਰੀ ਆਪਣੀ ਵੈਬਸਾਈਟ ਦਾ ਨਾਮ ਜੀ। ਇਹ ਸੋਲ ਦਾ ਲੰਗਰ ਹੈ, ਤੁਹਾਡੀ ਸੋਲ ਦਾ, ਆਤਮਾ। ਸੋ ਦਿਸ ਇਜ਼ ਅ ਬੈਂਕ ਫॉर योर ਸੋਲ। ਐਂਡ ਵਾਓ ਮੀਨਸ ਜੇ ਵਾਓ ਦੇ ਇਨ ਟੱਚ ਕੋਈ ਬੰਦਾ ਆਉਂਦਾ ਹੈ, ਹੀ ਵਿਲ ਸੇ ਵਾਓ, ਬਿਕਾਜ਼ ਫੂਡ ਉਹਨੇ ਖਾਧਾ, ਰੱਜ ਗਿਆ। ਸੋਲ ਜਦੋਂ ਫੂਡ ਉਹਨੂੰ ਮਿਲ ਗਿਆ, ਸਟ੍ਰੈਸ ਨੂੰ ਅਗਰ ਆਪਣਾ ਐਡਰੈਸ ਕਰ ਲਿਆ ਉਹਨੇ, ਐਂਡ ਇਫ ਹੀ ਇਜ਼ ਏਬਲ ਟੂ ਫਿਗਰ ਆਊਟ ਹਿਜ਼ ਪੈਸ਼ਨ, ਐਂਡ ਵਾਓ ਇਨੋਵੇਸ਼ਨਸ ਦਾ ਮਿਸ਼ਨ ਇਹੀ ਹੈ, ਹਾਊ ਟੂ ਮੇਕ ਐਵਰੀਬਡੀ ਸਮਾਈਲਿੰਗ ਐਂਡ ਫੋਕਸ ਔਨ ਵਾਟ ਹੀ ਇਜ਼ ਪੈਸ਼ਨੇਟ ਅਬਾਊਟ, ਤੇ ਕਿਵੇਂ ਆਪਣੀ ਇੰਗਜ਼ਾਇਟੀ ਨੂੰ ਖਤਮ ਕਰਨਾ ਹੈ। ਆਪਣੀ ਸੋਲ ਦਾ ਖੁਰਾਕ ਜਿਹਨੂੰ ਮਿਲ ਜਾਏਗੀ ਨਾ, ਚੈਂਟਿੰਗ ਕਰਕੇ, ਡਾਇਫਰਾਮ ਬਰੀਦਿੰਗ ਕਰਕੇ, ਬੈਲੀ ਤੋਂ ਬਰੀਦਿੰਗ ਕਰਕੇ, ਸਿੰਗਿੰਗ ਕਰਕੇ, ਲਾਫਟਰ ਇਜ਼ ਅਨਦਰ ਵੇ। ਸੋ ਇਸ ਸਾਰੇ ਤਰੀਕਿਆਂ ਦੇ ਨਾਲ ਉਹ ਚਿੰਤਾਵਾਂ ਫਿਰ ਆਪੇ ਬੈਕ ਸਾਈਡ ਤੇ ਚਲੀਆਂ ਜਾਂਦੀਆਂ ਨੇ, ਤੇ ਪੈਸ਼ਨ ਫਿਗਰ ਆਊਟ ਹੋ ਗਿਆ ਤਾਂ ਯੂ ਵਿਲ ਆਲਵੇਜ਼ ਬੀ ਸਕਸੈਸਫੁਲ ਇਨ ਵਾਟ ਐਵਰ ਯੂ ਡੂ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਾਂਦੇ ਜਾਂਦੇ ਇੱਕ ਵਾਰੀ ਫੇਰ ਆਪਣੀ ਵੈਬਸਾਈਟ ਜਾਂ ਸੰਪਰਕ ਨੰਬਰ ਕੁਛ ਲੈਣਾ ਚਾਹੁੰਦੇ ਹੋ ਤੇ ਜ਼ਰੂਰ ਛੱਡ ਸਕਦੇ ਹੋ। vaoinnovations.com ਜੀ। hs@vaoinnovations.com ਮੇਰਾ ਈਮੇਲ ਆਈਡੀ ਹੈ। ਵਾਹ। ਜਸਟ ਮੇਲ ਮੀ ਤੇ ਮੈਂ ਤੁਹਾਨੂੰ ਰੀਚ ਆਊਟ ਕਰਾਂਗਾ, ਐਂਡ we'll make it a smiling word. Thank we have you. to convert this stressing word to a smiling word. ਵਾਹ ਵਾਹ Wow. ਬਹੁਤ ਧੰਨਵਾਦ ਤੁਹਾਡਾ ਵਾਹ ਵਾਲਿਆਂ ਦਾ। ਔਰ ਬਕਾਇਦਾ ਇਸ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਜਿਸ ਤਰੀਕੇ ਨਾਲ ਤੁਸੀਂ ਇੱਕ ਉਪਰਾਲਾ ਕਰ ਰਹੇ ਹੋ, ਕਿਉਂਕਿ ਇਹੀ ਸਭ ਤੋਂ ਵੱਡੀ ਮੁਸ਼ਕਲ ਹੈ ਜਿਹੜੀ ਕਿਸੇ ਨੂੰ ਖੁਸ਼ੀ ਦੇਣੀ, ਕਿਸੇ ਦੇ ਚਿਹਰੇ ਦੇ ਉੱਤੇ ਖੁਸ਼ਹਾਲੀ ਲਿਆਉਣੀ, ਹਾਸਾ ਲਿਆਉਣਾ, ਕਿ ਅਦਰਵਾਈਜ਼ ਇਹ ਜਿਹੜੀਆਂ ਚਿੰਤਾਵਾਂ ਨੇ ਇਹਨਾਂ ਨੇ ਦੁਨੀਆ ਨੂੰ ਘੇਰ ਰੱਖਿਆ। ਤੁਹਾਡਾ ਤਹਿ ਦਿਲੋਂ ਧੰਨਵਾਦ। ਸ਼ੁਭ ਇਛਾਵਾਂ, ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਹੀ ਕੰਮ ਕਰਦੇ ਰਹੋ। ਬਹੁਤ ਬਹੁਤ ਧੰਨਵਾਦ। Thank you so much. Thanks. ਸਰਦਾਰ ਹਰਜਿੰਦਰ ਸਿੰਘ CEO ਤੇ ਫਾਊਂਡਰ ਨੇ ਵਾਓ, VAO, We Are One, ਤੇ ਸਰਦਾਰ ਜਸਵੀਰ ਸਿੰਘ ਪੱਟੀ